ਤਸਵੀਰਾਂ ਦੇਖੋ ਲੁਧਿਆਣਾ ਤੋਂ ਸਾਹਮਣੇ ਆ ਰਹੀਆਂ ਨੇ ਜਿੱਥੇ ਗਲੀ ਦੇ ਵਿੱਚ ਇੱਕ ਮਹਿਲਾ ਤੁਰੀ ਜਾ ਰਹੀ ਸੀ ਤਾਂ ਪਿੱਛੋਂ ਐਕਟਿਵਾ ਤੇ ਸਵਾਰ ਹੋ ਕੇ ਆ ਦੋ ਲੁਟੇਰੇ ਆਉਂਦੇ ਨੇ, ਪਰਸ ਖੋ ਕੇ ਲੈ ਜਾਂਦੇ ਨੇ। ਜਦ ਪਰਸ ਖੋਹਦੇ ਨੇ ਤਾਂ ਨਾਲ ਦੇਖੋ ਮਹਿਲਾ ਦੀ ਚੁੰਨੀ ਵੀ ਨਾਲ ਹੀ ਚਲੀ ਜਾਂਦੀ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਲੁਧਿਆਣਾ ਦੇ ਅਮਨ ਨਗਰ ਦੀਆਂ, ਜਿੱਥੇ ਦੁਪਹਿਰ ਵੇਲੇ ਹੀ ਦੇਖੋ ਕਿਵੇਂ ਦੋ ਲੁਟੇਰਿਆਂ ਦੇ ਵੱਲੋਂ ਔਰਤ ਦੇ ਕੋਲੋਂ ਪਰਸ ਖੋਹਿਆ ਗਿਆ। ਸਾਹਮਣੇ ਕੁਝ ਸਕੂਲ ਦੇ ਬੱਚੇ ਖੜ੍ਹੇ ਸੀ, ਨਾਲ ਇੱਕ ਔਰਤ ਵੀ ਖੜ੍ਹੀ ਸੀ। ਔਰਤ ਨੇ ਹਿੰਮਤ ਦਿਖਾ ਕੇ ਲੁਟੇਰਿਆਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਪਰ ਲੁਟੇਰੇ ਨਹੀਂ ਰੁਕ ਪਏ ਉਸ ਦੇ ਕੋਲ। ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਲੁਧਿਆਣੇ ਦੀਆਂ, ਜਿੱਥੇ ਦੁਪਹਿਰ 2 ਤੋਂ 3 ਵਜੇ ਦੇ ਕਰੀਬ ਜਿਸ ਵੇਲੇ ਬੱਚਿਆਂ ਦੀ ਛੁੱਟੀ ਹੁੰਦੀ ਹੈ, ਉੱਥੇ ਇਹ ਔਰਤ ਪਰਸ ਲੈ ਕੇ ਜਿਸ ਦੇ ਅੰਦਰ ਕਾਫੀ ਜ਼ਰੂਰੀ ਕਾਗਜ਼ਾਤ ਸਨ, ਪੈਸੇ ਸਨ, ਮੋਬਾਈਲ ਫੋਨ ਸੀ, ਲੈ ਕੇ ਜਾ ਰਹੀ ਸੀ ਤਾਂ ਪਿੱਛੋਂ ਤੇਜ਼ ਰਫ਼ਤਾਰ ਐਕਟਿਵਾ 'ਤੇ ਸਵਾਰ ਹੋ ਕੇ ਲੁਟੇਰੇ ਦੋ ਆਉਂਦੇ ਨੇ, ਹੱਥੋਂ ਪਰਸ ਖੋ ਕੇ ਫਰਾਰ ਹੋ ਜਾਂਦੇ ਨੇ। ਤੁਹਾਡੇ ਕੋਲ ਜੋ ਵਿਅਕਤੀ ਲੰਘ ਰਿਹਾ ਏ, ਉਸਨੇ ਹੱਥਾਂ ਦੇ ਵਿੱਚ ਦਸਤਾਨੇ, ਮੂੰਹ 'ਤੇ ਮਾਸਕ, ਕਿਸੇ ਚੀਜ਼ ਨਾਲ ਮੂੰਹ ਢੱਕਿਆ ਹੋਇਆ ਏ, ਦੇਖ ਸਕਦੇ ਹੋ ਤੁਸੀਂ ਲੁਟੇਰਿਆਂ ਦੀ ਇਹ ਕਰਤੂਤ ਨੇੜੇ ਲੱਗੇ 2 CCTV ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ। ਹਾਲਾਂਕਿ ਇਹਨਾਂ ਦੀ ਨੰਬਰ ਪਲੇਟ ਤਾਂ ਇਹਨਾਂ ਕੈਮਰਿਆਂ ਦੇ ਵਿੱਚ ਸਾਫ਼ ਸਾਫ਼ ਨਹੀਂ ਦੇਖੀ ਗਈ, ਪਰ ਇਹਨਾਂ ਦੀ ਪਹਿਚਾਣ ਕਰਨ ਦੇ ਵਿੱਚ ਪੁਲਿਸ ਲਗਾਤਾਰ ਲੱਗੀ ਹੋਈ ਹੈ, ਕਿਉਂਕਿ ਇਹ ਤਸਵੀਰਾਂ ਸੋਸ਼ਲ ਮੀਡੀਆ 'ਤੇ ਕਾਫ਼ੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਕਿਉਂਕਿ ਦੇਖ ਸਕਦੇ ਹੋ ਕਿ ਮਹਿਲਾ ਆਰਾਮ ਦੇ ਨਾਲ ਗਲੀ ਦੇ ਅੰਦਰ ਤੁਰਦੀ ਆ ਰਹੀ ਸੀ, ਉਹਨੂੰ ਚਿੱਤ ਚੇਤਾ ਵੀ ਨਹੀਂ ਸੀ ਕਿ ਉਸਦੇ ਪਿੱਛੇ ਕਾਫ਼ੀ ਦੂਰ ਤੋਂ ਲੁਟੇਰੇ ਪਏ ਹੋਏ ਨੇ। ਤਾਂ ਤੇਜ਼ੀ ਦੇ ਨਾਲ ਇਹ ਲੁਟੇਰੇ ਆਉਂਦੇ ਨੇ, ਪਰਸ ਖੋਹਦੇ ਨੇ ਤਾਂ ਪਲਕ ਝਪਕਦੇ ਹੀ ਫਰਾਰ ਹੋ ਜਾਂਦੇ ਨੇ। ਜੇਕਰ ਤੁਹਾਨੂੰ ਵੀ ਆਪਣੇ ਆਲੇ ਦੁਆਲੇ ਕੋਈ ਮੂੰਹ 'ਤੇ ਕਾਲਾ ਕੱਪੜਾ ਜਾਂ ਹੱਥਾਂ 'ਚ ਦਸਤਾਨੇ ਜਾਂ ਕਿਸੇ 'ਤੇ ਵੀ ਸ਼ੱਕ ਹੋਵੇ, ਆਪਣਾ ਕੀਮਤੀ ਸਮਾਨ ਮੌਕੇ 'ਤੇ ਹੀ ਸੰਭਾਲ ਲਓ, ਥੋੜ੍ਹੀ ਜਿਹੀ ਅਣਗਹਿਲੀ ਵੀ ਮਹਿੰਗੀ ਪੈ ਸਕਦੀ ਹੈ, ਜਿਵੇਂ ਇਸ ਮਹਿਲਾ ਨੂੰ ਪਈ। ਦੇਖੋ ਇਹ ਤਸਵੀਰਾਂ ਜੋ ਲੁਧਿਆਣਾ ਦੇ ਅਮਨ ਨਗਰ ਤੋਂ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਦੇਖੋ ਲੁਧਿਆਣਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਗਲੀ ਦੇ ਵਿੱਚ ਇੱਕ ਮਹਿਲਾ ਤੁਰੀ ਜਾ ਰਹੀ ਸੀ ਤਾਂ ਪਿੱਛੋਂ ਐਕਟਿਵਾ 'ਤੇ ਸਵਾਰ ਹੋ ਕੇ ਆ ਦੋ ਲੁਟੇਰੇ ਆਉਂਦੇ ਨੇ, ਪਰਸ ਖੋ ਕੇ ਲੈ ਜਾਂਦੇ ਨੇ। ਜਦ ਪਰਸ ਖੋਹਦੇ ਨੇ ਤਾਂ ਨਾਲ ਦੇਖੋ ਮਹਿਲਾ ਦੀ ਚੁੰਨੀ ਵੀ ਨਾਲ ਹੀ ਚਲੀ ਜਾਂਦੀ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਲੁਧਿਆਣਾ ਦੇ ਅਮਨ ਨਗਰ ਦੀਆਂ, ਜਿੱਥੇ ਦੁਪਹਿਰ ਵੇਲੇ ਹੀ ਦੇਖੋ ਕਿਵੇਂ ਦੋ ਲੁਟੇਰਿਆਂ ਦੇ ਵੱਲੋਂ ਔਰਤ ਦੇ ਕੋਲੋਂ ਪਰਸ ਖੋਹਿਆ ਗਿਆ। ਸਾਹਮਣੇ ਕੁਝ ਸਕੂਲ ਦੇ ਬੱਚੇ ਖੜ੍ਹੇ ਸੀ, ਨਾਲ ਇੱਕ ਔਰਤ ਵੀ ਖੜ੍ਹੀ ਸੀ। ਔਰਤ ਨੇ ਹਿੰਮਤ ਦਿਖਾ ਕੇ ਲੁਟੇਰਿਆਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਪਰ ਲੁਟੇਰੇ ਨਹੀਂ ਰੁਕ ਪਏ ਉਸ ਦੇ ਕੋਲ। ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਲੁਧਿਆਣੇ ਦੀਆਂ, ਜਿੱਥੇ ਦੁਪਹਿਰ 2 ਤੋਂ 3 ਵਜੇ ਦੇ ਕਰੀਬ ਜਿਸ ਵੇਲੇ ਬੱਚਿਆਂ ਦੀ ਛੁੱਟੀ ਹੁੰਦੀ ਹੈ, ਉੱਥੇ ਇਹ ਔਰਤ ਪਰਸ ਲੈ ਕੇ ਜਿਸ ਦੇ ਅੰਦਰ ਕਾਫੀ ਜ਼ਰੂਰੀ ਕਾਗਜ਼ਾਤ ਸਨ, ਪੈਸੇ ਸਨ, ਮੋਬਾਈਲ ਫੋਨ ਸੀ, ਲੈ ਕੇ ਜਾ ਰਹੀ ਸੀ ਤਾਂ ਪਿੱਛੋਂ ਤੇਜ਼ ਰਫ਼ਤਾਰ ਐਕਟਿਵਾ 'ਤੇ ਸਵਾਰ ਹੋ ਕੇ ਲੁਟੇਰੇ ਦੋ ਆਉਂਦੇ ਨੇ, ਹੱਥੋਂ ਪਰਸ ਖੋ ਕੇ ਫਰਾਰ ਹੋ ਜਾਂਦੇ ਨੇ। ਤੁਹਾਡੇ ਕੋਲ ਜੋ ਵਿਅਕਤੀ ਲੰਘ ਰਿਹਾ ਏ, ਉਸਨੇ ਹੱਥਾਂ ਦੇ ਵਿੱਚ ਦਸਤਾਨੇ, ਮੂੰਹ 'ਤੇ ਮਾਸਕ, ਕਿਸੇ ਚੀਜ਼ ਨਾਲ ਮੂੰਹ ਢੱਕਿਆ ਹੋਇਆ ਏ, ਦੇਖ ਸਕਦੇ ਹੋ ਤੁਸੀਂ ਲੁਟੇਰਿਆਂ ਦੀ ਇਹ ਕਰਤੂਤ ਨੇੜੇ ਲੱਗੇ 2 CCTV ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ। ਹਾਲਾਂਕਿ ਇਹਨਾਂ ਦੀ ਨੰਬਰ ਪਲੇਟ ਤਾਂ ਇਹਨਾਂ ਕੈਮਰਿਆਂ ਦੇ ਵਿੱਚ ਸਾਫ਼ ਸਾਫ਼ ਨਹੀਂ ਦੇਖੀ ਗਈ, ਪਰ ਇਹਨਾਂ ਦੀ ਪਹਿਚਾਣ ਕਰਨ ਦੇ ਵਿੱਚ ਪੁਲਿਸ ਲਗਾਤਾਰ ਲੱਗੀ ਹੋਈ ਹੈ, ਕਿਉਂਕਿ ਇਹ ਤਸਵੀਰਾਂ ਸੋਸ਼ਲ ਮੀਡੀਆ 'ਤੇ ਕਾਫ਼ੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਕਿਉਂਕਿ ਦੇਖ ਸਕਦੇ ਹੋ ਕਿ ਮਹਿਲਾ ਆਰਾਮ ਦੇ ਨਾਲ ਗਲੀ ਦੇ ਅੰਦਰ ਤੁਰਦੀ ਆ ਰਹੀ ਸੀ, ਉਹਨੂੰ ਚਿੱਤ ਚੇਤਾ ਵੀ ਨਹੀਂ ਸੀ ਕਿ ਉਸਦੇ ਪਿੱਛੇ ਕਾਫ਼ੀ ਦੂਰ ਤੋਂ ਲੁਟੇਰੇ ਪਏ ਹੋਏ ਨੇ।
ਤਾਂ ਤੇਜ਼ੀ ਦੇ ਨਾਲ ਇਹ ਲੁਟੇਰੇ ਆਉਂਦੇ ਨੇ, ਪਰਸ ਖੋਹਦੇ ਨੇ ਤਾਂ ਪਲਕ ਝਪਕਦੇ ਹੀ ਫਰਾਰ ਹੋ ਜਾਂਦੇ ਨੇ। ਜੇਕਰ ਤੁਹਾਨੂੰ ਵੀ ਆਪਣੇ ਆਲੇ ਦੁਆਲੇ ਕੋਈ ਮੂੰਹ 'ਤੇ ਕਾਲਾ ਕੱਪੜਾ ਜਾਂ ਹੱਥਾਂ 'ਚ ਦਸਤਾਨੇ ਜਾਂ ਕਿਸੇ 'ਤੇ ਵੀ ਸ਼ੱਕ ਹੋਵੇ, ਆਪਣਾ ਕੀਮਤੀ ਸਮਾਨ ਮੌਕੇ 'ਤੇ ਹੀ ਸੰਭਾਲ ਲਓ। ਥੋੜ੍ਹੀ ਜਿਹੀ ਅਣਗਹਿਲੀ ਵੀ ਮਹਿੰਗੀ ਪੈ ਸਕਦੀ ਹੈ, ਜਿਵੇਂ ਇਸ ਮਹਿਲਾ ਨੂੰ ਪਈ। ਦੇਖੋ ਇਹ ਤਸਵੀਰਾਂ ਜੋ ਲੁਧਿਆਣਾ ਦੇ ਅਮਨ ਨਗਰ ਤੋਂ ਸਾਹਮਣੇ ਆ ਰਹੀਆਂ ਨੇ।